चलो पंजाब वाले साडे सत्कार देंदे ने, ये वो कहिंदे साडी भैण है कंगणा, ये भैण नहीं है डैण हैगी। करतार सराभे ऊधम सिंह होरां ने जिन्हें जाके लंडन च डैर मारे से, वो ये मतावां दी कुख चों पैदा होए ने, तेरी वर्गे डैणां दे तो तेरे भूत प्रेत पैदा होणगे। तूनू आया भी खानी मैं आई फेम ले जूंगी, किसानां बारे साडियां मतावां बारे कुछ बोलिया ने, इतों बाद जिथे है उत्थे आके भलवान तेनू चक के ले जाणगे। भाई जी रामदेव का बयान भी तुम सुनिया, कहिंदा भी मैं भी किसान हाँ, कहिंदा बिल तो चंगे है। रामदेव नूं मैं पहले एक गल होर दसदा, मूत वेचने आ पिछे तो तेरा सहद फड़िया गया, उहदे विचों की कुछ निकलेगा? मूत पिया पिया के तेनू ऐ भी सलवार पा के भज के खानी पिछे हट जाने किसान, किसान पिछे नहीं हटते। दिल्ली मोदी तू भी सुन लै, एक भलवान दा सब तो खतरनाक दा उहनू कहिंदे सवारी, उहना दोनों सवारी पा के उत्ते बह जांदा भलवान। तू आप कहना ना तू मैं मैनू ढाहो फिर तेनू ढाउणा, तेनू छड्डणा नहीं हैगा, इह तां तू भुल जा भी बिल वापस नहीं होंदे। भी ये ना सोची भी असी साडियां आके जमीना दब लेंगा, मैं एक गल कहना वो साडियां की दबेंगा, तू सानू दिल्ली चों उठा के दिखा दे, असी आ तेरी दबी बैठे, आ जा इधर आ। किसानी संघर्ष लगातार मगदा जा रहा है, किसानी संघर्ष अपने जोवन ते है, ते पंजाब दे पुत जिहड़े ने हिस्सा लै रहे ने, बेशक किसान होण, बेशक भलवान होण, खिडारी होण, साडे नाल गोलू चीमा जी ने पंजाब नूं वड्डी देण, इहनां ने पंजाब दी जवानी दे उत्ते चंगा काम कीता, पंजाब नूं वड्डे मल दित्ते ने। गोलू जी सति श्री अकाल। सति श्री अकाल भाई जी, पहलां मैं करन दा अखर टीवी वालिआं दा मैं बहुत बहुत धन्नवाद करदा, ते जो इत्थे संघर्ष जिद्दां दा चल रिहा हैगा, इह ਵੱਖੋ ਵੱਖਰੇ ਜਿੰਨੇ ਵੀ ਪਲੇਅਰ ਪਹੁੰਚਦੇ ਨੇ ਜਾਂ ਕੋਈ ਹੋਰ ਵੀ ਨਾਮੀ ਗ੍ਰਾਮੀ ਇਨਸਾਨ ਪਹੁੰਚਦੇ ਨੇ, ਉਹਨਾਂ ਦੇ ਇੰਟਰਵਿਊ ਲੈਂਦਾ, ਤੁਹਾਡਾ ਜੀ ਬਹੁਤ ਬਹੁਤ ਧੰਨਵਾਦ ਜੀ। ਬਾਈ ਜੀ ਦਿੱਲੀ ਮੰਨਣ ਨਹੀਂ ਦੇਈ ਕਹਿੰਦੇ? ਮਨਾ ਕੇ ਹਟਾਂਗੇ ਜੀ, ਭਲਵਾਨ ਪਹੁੰਚ ਗਏ, ਭਲਵਾਨਾਂ ਦਾ ਇੱਕ ਦਾਅ ਹੁੰਦਾ, ਮੈਂ ਦੱਸਦਾਂਗਾ। ਦਿੱਲੀ ਮੋਦੀ ਤੂੰ ਵੀ ਸੁਣ ਲੈ, ਇੱਕ ਭਲਵਾਨ ਦਾ ਸਭ ਤੋਂ ਖਤਰਨਾਕ ਦਾਅ ਉਹਨੂੰ ਕਹਿੰਦੇ ਨੇ ਸਵਾਰੀ, ਉਹਨਾਂ ਦੋਨੇ ਸਵਾਰੀ ਪਾ ਕੇ ਉੱਤੇ ਬਹਿ ਜਾਂਦਾ ਭਲਵਾਨ, ਫਿਰ ਉਸ ਤੋਂ ਨਾ ਬੰਦਾ ਢਹਿੰਦਾ ਅਤੇ ਨਾ ਹੀ ਆਪ ਥੱਲੇ ਢਹਿਣ ਨੂੰ ਫਿਰਦਾ, ਤਾਂ ਵੀ ਨਹੀਂ ਢਹਿੰਦਾ। ਤੇਰੇ ਉਹ ਦਾਅ ਪਾ ਰਿਹਾ ਹੁਣ ਸਾਡੇ ਕਿਸਾਨ ਭਰਾਵਾਂ ਨੇ, ਠੀਕ ਹੈ? ਹੁਣ ਜੋ ਤੂੰ ਮੰਨਣਾ, ਤੂੰ ਆਪ ਕਹਿਣਾ ਨਾ ਤੂੰ ਮੈਂ ਮੈਨੂੰ ਢਾਹੋ ਫਿਰ ਤੈਨੂੰ ਢਾਉਣਾ, ਤੈਨੂੰ ਛੱਡਣਾ ਨਹੀਂ ਹੈਗਾ, ਇਹ ਤਾਂ ਤੂੰ ਭੁੱਲ ਜਾ ਵੀ ਬਿੱਲ ਵਾਪਸ ਨਹੀਂ ਹੁੰਦੇ, ਕਿਉਂਕਿ ਪੂਰਾ ਪੰਜਾਬ ਹਰਿਆਣਾ ਜਿੰਨੇ ਕਿਸਾਨ ਪੂਰੇ ਆਲ ਇੰਡੀਆ ਦੇ ਕਿਸਾਨ ਇੱਥੇ ਪਹੁੰਚ ਗਏ, ਜੋ ਤੂੰ ਝੂਠੇ ਜੋ ਲੋਕਾਂ ਨੂੰ ਬੁੱਧੂ ਬਣਾਇਆ, ਅੱਜ ਤੇਰੇ ਕੋਈ ਚੱਕਰ 'ਚ ਆਉਣ ਵਾਲਾ ਨਹੀਂ ਹੈਗਾ। ਪੂਰੇ ਕਿਸਾਨਾਂ ਦੇ ਨਾਲ ਜਿੰਨੇ ਵੀ ਹਰ ਆਪਾਂ ਕਹਿ ਸਕਦੇ ਹਾਂ ਗਾਉਣ ਵਾਲੇ ਕਬੱਡੀ ਪਲੇਅਰ ਹਰ ਵਰਗ ਦੇ ਇੱਥੇ ਪਹੁੰਚੇ ਹੋਏ ਨੇ ਗੇ, ਕੋਈ ਧਰਮ ਜਾਤ ਪਾਤ ਤੋਂ ਉੱਪਰ ਉੱਠ ਕੇ ਸਭ ਕਿਸਾਨੀ ਦੇ ਝੰਡੇ ਥੱਲੇ ਇਕੱਠੇ ਹੋਏ ਹੋਏ ਨੇ, ਅਸੀਂ ਇੱਥੋਂ ਜਿੱਤ ਕੇ ਜਾਵਾਂਗੇ, ਪੱਕੇ ਮੋਰਚੇ ਪਾ ਕੇ ਬੈਠਾਂਗੇ। ਇੱਕ ਮੈਂ ਹੋਰ ਗੱਲ ਦੱਸਦਾ, ਵੀ ਇਹ ਨਾ ਸੋਚੀ ਵੀ ਅਸੀਂ ਸਾਡੀਆਂ ਆ ਕੇ ਜ਼ਮੀਨਾਂ ਦੱਬ ਲੇਗਾ, ਮੈਂ ਇੱਕ ਗੱਲ ਕਹਿਣਾ ਉਹ ਸਾਡੀਆਂ ਕੀ ਦੱਬੇਗਾ, ਤੂੰ ਸਾਨੂੰ ਦਿੱਲੀ 'ਚ ਉਠਾ ਕੇ ਦਿਖਾ ਦੇ, ਅਸੀਂ ਆ ਤੇਰੀ ਦੱਬੀ ਬੈਠੇ, ਆ ਜਾ ਇੱਧਰ ਆ, ਫਿਰ ਲੱਗੂ ਪਤਾ ਤੈਨੂੰ। ਬਾਈ ਜੀ ਕਾਨੂੰਨਾਂ ਬਾਰੇ ਤਾਂ ਸੰਘਰਸ਼ ਚੱਲ ਹੀ ਰਿਹਾ ਹੈਗਾ, ਅੱਜ ਮੀਟਿੰਗ ਵੀ ਹੈ, ਹੈ ਨਾ, ਮੀਟਿੰਗ ਕਿਸਾਨ ਪਹੁੰਚ ਗਏ ਉੱਥੇ। ਹਾਂਜੀ ਹਾਂਜੀ ਹਾਂਜੀ। ਦੂਏ ਬੰਨੇ ਟਵਿੱਟਰ 'ਤੇ ਜੰਗ ਛਿੜੀ ਹੋਈ ਆ, ਬੀਬੀ ਕੰਗਣਾ ਰਣੌਤ ਕਹਿੰਦੀ ਵੀ 100-100 ਰੁਪਏ 'ਚ ਲਿਆਉਂਦੀਆਂ, ਉਦੋਂ ਬਾਅਦ 'ਚੋਂ ਦਲਜੀਤ ਨੇ ਵਾਹਵਾ ਕਹਿੰਦੇ ਮੰਜੀ ਠੋਕੀ ਉਹਦੀ। ਹਾਂ ਆਹ ਮੈਂ ਬਹੁਤ ਦਿਨਾਂ ਦਾ ਦੇਖ ਰਿਹਾ, ਜਿਹੜੀ ਇਹ ਕੰਗਣਾ, ਮੈਨੂੰ ਤਾਂ ਇਹਦਾ ਨਾਂ ਵੀ ਨਹੀਂ ਲੈਣਾ ਆਉਂਦਾ, ਇਹਦਾ ਕੰਗਣਾ ਰਣੌਤ ਦਾ, ਇਹ ਜਿਹੜੀ ਬੀਬੀ, ਪਹਿਲੀ ਗੱਲ ਮੈਂ ਨਾ ਮੇਰੇ ਭਰਾਵਾਂ ਦੀਆਂ ਮੈਂ ਕਈ ਵੀਡੀਓ ਦੇਖੀਆਂ, ਇਹਨੂੰ ਕਹੀ ਜਾਂਦੇ ਨੇ ਸਾਡੀ ਬੀਬੀ, ਚਲੋ ਪੰਜਾਬ ਵਾਲੇ ਸਾਡੇ ਸਤਿਕਾਰ ਦਿੰਦੇ ਨੇ, ਇਹ ਉਹ ਕਹਿੰਦੇ ਸਾਡੀ ਭੈਣ ਹੈ ਕੰਗਣਾ, ਇਹ ਭੈਣ ਨਹੀਂ ਹੈ ਡੈਣ ਹੈਗੀ, ਸਾਡੀਆਂ ਮਾਤਾਵਾਂ, ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜੀਆਂ ਮਾਵਾਂ ਦੀ ਤੂੰ ਗੱਲ ਕਰਦਾ, ਇਹਨਾਂ ਦੀ ਕੁੱਖ ਦੇ ਵਿੱਚੋਂ ਆ ਜਿੰਨੇ ਨੇ ਸਾਰੇ ਇਹਨਾਂ 'ਚ ਪੈਦਾ ਹੋਏ ਨੇ, ਭਗਤ ਸਿੰਘ, ਕਰਤਾਰ ਸਰਾਭੇ, ਊਧਮ ਸਿੰਘ ਹੋਰਾਂ ਨੇ ਜਿਹਨਾਂ ਜਾ ਕੇ ਲੰਡਨ 'ਚ ਡੈਰ ਮਾਰੇ ਸੀ, ਉਹ ਇਹ ਮਾਤਾਵਾਂ ਦੀ ਕੁੱਖ 'ਚੋਂ ਪੈਦਾ ਹੋਏ ਨੇ, ਤੇਰੀ ਵਰਗੇ ਡੈਣਾਂ ਦੇ ਤੋਂ ਤੇਰੇ ਭੂਤ ਪ੍ਰੇਤ ਪੈਦਾ ਹੋਣਗੇ, ਫਿਰ ਤੇਰੇ ਨਾਲ ਸਾਡੇ ਪੰਜਾਬੀ ਨੇ ਨਾ ਦਲਜੀਤ ਨੇ ਤੇਰੀ ਬੱਸ ਕਰਾ ਰੱਖੀ ਹੈ, ਬੱਸ ਤੂੰ ਨੂੰ ਆਇਆ ਵੀ ਖਾਣੀ ਮੈਂ ਆਈ ਫੇਮ ਲੈ ਜੂੰਗੀ, ਕਿਸਾਨਾਂ ਬਾਰੇ ਸਾਡੀਆਂ ਮਤਾਵਾਂ ਬਾਰੇ ਕੁਛ ਬੋਲਿਆ ਨੇ, ਇਤੋਂ ਬਾਅਦ ਜਿੱਥੇ ਹੈਗੇ ਉੱਥੇ ਆ ਕੇ ਭਲਵਾਨ ਤੈਨੂੰ ਚੱਕ ਕੇ ਲੈ ਜਾਣਗੇ, ਤੇਰਾ ਉਹ ਹਾਲ ਕਰਨਗੇ, ਤੂੰ ਯਾਦ ਰੱਖੇਗੀ। ਬਾਈ ਜੀ ਰਾਮਦੇਵ ਦਾ ਬਿਆਨ ਵੀ ਤੁਸੀਂ ਸੁਣਿਆ, ਕਹਿੰਦਾ ਵੀ ਮੈਂ ਵੀ ਕਿਸਾਨ ਹਾਂ, ਕਹਿੰਦਾ ਬਿੱਲ ਤਾਂ ਚੰਗੇ ਹੈ। ਰਾਮਦੇਵ ਨੂੰ ਮੈਂ ਪਹਿਲਾਂ ਇੱਕ ਗੱਲ ਹੋਰ ਦੱਸਦਾ, ਰਾਮਦੇਵ ਨੇ ਨਾ ਇੱਥੇ ਪਿੱਛੇ ਜੋ ਕਾਂਗਰਸ ਦੇ ਵਿਰੁੱਧ ਇਹਨਾਂ ਨੇ ਇੱਕ ਧਰਨਾ ਲਾਇਆ ਸੀਗਾ, ਚਲੋ ਆਪਾਂ ਤਾਂ ਕਿਸੇ ਨੂੰ ਨਹੀਂ ਲੀਡਰ ਕੋਈ ਚੰਗਾ ਨਹੀਂ ਹੈਗਾ, ਇਹਨੇ ਧਰਨਾ ਲਾਇਆ, ਅੰਨੇ ਹਜ਼ਾਰੇ ਹੋ ਰਹੀ ਇੱਥੇ ਬਹੁਤ ਪਹੁੰਚੇ, ਇਹ ਫਿਰ ਰਾਤ ਨੂੰ ਸਲਵਾਰ ਪਾ ਕੇ ਨਿਕਲਿਆ ਸੀ, ਇਹ ਜਿਹੜਾ ਰਾਮਦੇਵ ਹੈ ਨਾ
यह सलवार पा के जनानी वाली निकला सी, पर यह जो साढ़े सूरमे ने ना दशमेश पिता की फौज जिन्हें पंजाब तो आए ने हरियाणे तो आए साढ़े भरा, तू कानूना की गल करदा तेनों शर्म नहीं आती मूत बेचने आ पिछे तो तेरा शहद फड़िया गया उहदे विचों की कुछ निकलेगा मूत पिया पिया के तेनों ऐ भी सलवार पा के भज के खानी पिछे हट जाने किसान किसान पिछे नहीं हटते। असी इतों जित के जावे जित के जाके उत्थे जाके असी पंजाब हरियाणे च पूरी इंडिया च असी दिवाली मनाउनी आपदी दिवाली जिहड़ी आ कि काली मनाई है जित के चंगी मनाई। हाँ बिल्कुल जी काली दिवाली सी साढ़े अगे की दिवाली है, साढ़ा किसानों दिवाला कढ रखे इन्होंने जितांगे जित के फिर असी दीवे जगावांगे फिर असी दिवाली मनावांगे। बहुत बहुत धन्यवाद भाई जी, सत श्री अकाल जी। सत श्री अकाल गोलू चीमा भलवान जी, कहिंदे कि दिवाली काली मनाई है कानून रद्द करा के जंग जित के पंजाब जावांगे ते फिर दिवाली मनावांगे। अपने सहयोगी रत्नाकर दे नाल करण शर्मा अखर दे लई।